ਅਸਲਾਮ ਵਾਲੇਕੁਮ ਸਾਨਲ ਟੀਵੀ ਦੀ ਤਰਫੋਂ ਮੁਹੰਮਦ ਬਸ਼ੀਰ। ਇੱਕ ਸਾਲ ਬਾਅਦ ਅੱਜ ਫਿਰ ਸਾਡੇ ਨਾਲ ਇੰਡੀਆ ਦੇ ਉਹ ਪਾਇਲਟ ਕੇ ਜਿਨ੍ਹਾਂ ਨੂੰ ਅਸੀਂ ਚਪੇੜਾਂ ਮਾਰ ਕੇ ਦੇ ਗਿਆ ਸੀ, ਅਭਿਨੰਦਨ। ਉਹ ਸਾਡੇ ਨਾਲ ਮੌਜੂਦ ਨੇ, ਦੇਖੋ ਕੀ ਹਾਲ ਹੋ ਗਿਆ ਇਹਨਾਂ ਦਾ। ਚਾਹ ਤਾਂ ਮਿਲ ਗਈ ਆ, ਉਹ ਚਾਹ ਹੀ ਪੀ ਜਾਂਦਾ, ਉਹ ਚਾਹ ਹੀ ਪੀ ਜਾਂਦਾ। ਤੂੰ ਆਇਆ ਕਿੱਥੋਂ ਇਹ ਦੱਸ ਮੈਨੂੰ। ਆਇਆ ਉੱਥੋਂ, ਗੌਰਮੈਂਟ ਨੇ ਕਿਹਾ ਜਹਾਜ਼ ਵਾਪਸ ਲੈ ਕੇ ਆ। ਅੱਛਾ, ਅਤੇ ਤੁਹਾਡੀ ਬੜੀ ਮਿਹਰਬਾਨੀ, ਜਹਾਜ਼ ਵਾਪਸ ਦੇ ਦੇ। ਹੁਣ ਜਹਾਜ਼ ਤੈਨੂੰ ਡਿੱਗਿਆ, ਜਹਾਜ਼ ਵਾਪਸ ਦੇ ਦਈਏ। ਜਹਾਜ਼ ਤਾਂ ਸਾਡੇ ਕੋਲ ਮੁੱਕ ਗਏ ਨੇ, ਅਸੀਂ ਤੈਨੂੰ ਜਹਾਜ਼ ਕਿੱਥੋਂ ਦੇ ਦਈਏ ਬਈ। ਉੱਥੇ ਮੇਰੀ ਬਹੁਤ ਬੇਇੱਜ਼ਤੀ ਹੁੰਦੀ ਆ, ਨਿੱਤਰ ਪੋਲਾ ਬਹੁਤ ਆਉਣ ਡਿਆ। ਨਹੀਂ ਤਾਂ ਇੱਥੇ ਬੜਾ ਤੈਨੂੰ ਚਾਦਰਾਂ ਚਾੜੀਆਂ ਨੇ, ਇੱਥੇ ਵੀ ਤਾਂ ਬੇਇੱਜ਼ਤੀ ਹੋਈ। ਨਹੀਂ ਯਾਰ, ਤੁਹਾਡੀ ਮਿਹਰਬਾਨੀ ਆ ਯਾਰ, ਜਹਾਜ਼ ਮੋੜ ਦਿਓ। ਉਹ ਜਹਾਜ਼ ਤੈਨੂੰ ਕਾਗਜ਼ ਦਾ ਨਾ ਬਣਾ ਕੇ ਦੇ ਦਈਏ, ਉਹਦੇ ਤਾਂ ਬੈਗ ਚਲਾ ਜਾਏ। ਜਹਾਜ਼ ਦੀ ਰੇਟ ਲਾਈ ਦੱਸ ਯਾਰ, ਕਾਗਜ਼ ਦੇ ਤਾਂ ਕਿੱਥੇ ਚਲਿਆ ਜਾਣਾ, ਉਹਨਾਂ ਕਿ ਆਪਣਾ ਹੀ ਲੈਣ ਕੇ ਡਾ। ਉੱਥੇ ਅੱਗੇ ਤੈਨੂੰ ਅਸੀਂ ਛੱਡ ਦਿੱਤਾ ਅਤੇ ਚਾਹ ਦੇ ਪੈਸੇ ਵੀ ਨਹੀਂ ਲਏ, ਅਤੇ ਹੁਣ ਤੇਰੇ ਕੋਲ ਅਸੀਂ ਚਾਹ ਦੇ ਵੀ ਪੈਸੇ ਲੈਣੇ। ਚਾਹ ਹੋਰ ਨਹੀਂ ਮਿਲ ਸਕਦੀ? ਆਹੋ, ਚਾਹ ਮਿਲ ਸਕਦੀ ਹੈ ਤੈਨੂੰ, ਹੋਰ ਕਿਉਂ ਨਹੀਂ ਮਿਲ ਸਕਦੀ? ਜਹਾਜ਼ ਦੀ ਤੂੰ ਰੇਟ ਲਾਈ, ਜਹਾਜ਼ ਦਿਓ ਜੀ, ਜਹਾਜ਼ ਦਿਓ। ਤਾਂ ਡਿੱਗਿਆ ਕਿਉਂ ਸੀ ਦੱਸ ਵੀ? ਯਾਰ ਖਰਾਬ ਹੋ ਗਿਆ, ਡਿੱਗ ਗਿਆ ਫਿਰ। ਖਰਾਬ ਨਹੀਂ ਹੋਇਆ, ਅਗਲਿਆਂ ਨੇ ਜੁੱਤੀਆਂ ਮਾਰ ਕੇ ਲਾਇਆ। ਸਾਡੇ ਬੜੇ ਇੱਥੇ ਨਾ ਡਾਇਲਾਗ ਬੋਲੇ ਜਾਂਦੇ ਨੇ ਵੀ ਆਹ, ਹੁਣ ਚੁੱਪ ਹੀ ਰਹੇ ਇਸ ਗੱਲ ਚੋਂ ਵੀ ਜਹਾਜ਼ ਪਤਾ ਕਿਹਨੂੰ ਇੱਥੇ ਆਉਂਦੇ ਨੇ, ਤੈਨੂੰ ਪਤਾ ਨਹੀਂ ਹੈ ਵੀ ਜਹਾਜ਼ ਕਿਹਨੂੰ ਆਉਂਦੇ। ਹੁਣ ਤੂੰ ਨਾ ਹੀ ਪੁੱਛਗਾ ਤੇ ਚੰਗੀ ਗੱਲ ਨਹੀਂ। ਚਾਹ ਕੈਸੀ ਆ? ਚਾਹ ਤਾਂ ਮਜ਼ੇਦਾਰ, ਹੋਰ ਨਹੀਂ ਮਿਲ ਸਕਦੀ। ਇਹ ਭਲਾ ਕਿੱਥੋਂ ਆਈ ਚਾਹ? ਕਿੱਥੋਂ ਆਈ ਆ? ਇਹ ਉਮਰੇ ਦਾ ਇੱਕ ਹੋਟਲ ਆ ਚਕੇਰੇ ਦੇ ਵਿੱਚ ਨਾ, ਪੰਜਾਬ ਪਾਕਿਸਤਾਨ ਦੇ ਵਿੱਚ ਆ, ਪਿੰਡ 217। ਇਹ ਉਮਰੇ ਦਾ ਹੋਟਲ ਆ ਅਤੇ ਚਾਹ ਉੱਥੋਂ ਆਈ ਆ। ਹੋਰ ਨਹੀਂ ਮਿਲ ਸਕਦੀ? ਚਾਹ ਤਾਂ ਮਿਲ ਜਾਂਦੀ ਆ, ਤਾਂ ਤੂੰ ਲਾਂਤੀ ਆ, ਤੈਨੂੰ ਬੜਾ ਉਹਨਾਂ ਨੇ ਮਾਰਿਆ ਲੱਗਦਾ, ਬੜਾ ਕਮਜ਼ੋਰ ਹੋਇਆ। ਯਾਰ ਮਾਰਿਆ ਤਾਂ ਉਹਨਾਂ ਮਾਰਨਾ, ਉਹਨਾਂ ਕਿਹਾ ਵਾਪਸ ਲਿਆ ਚਾਹ ਜਿੱਦਾਂ ਡਿੱਗ ਗਿਆ। ਅੱਛਾ, ਹੁਣ ਇਕੱਠਾ ਕਰਕੇ ਤੈਨੂੰ ਛਾਪਰ 'ਚ ਪਾ ਦਈਏ ਵੀ ਲੈ ਜਾ ਪਿੱਛਾ। ਯਾਰ ਇੱਥੇ ਜੁੜਾ ਕੇ ਲੈ ਜਾਵਾਂਗੇ, ਉਡਾ ਕੇ। ਇੱਥੇ ਮਿਸਤਰੀ ਨਹੀਂ ਜੋੜਨ ਵਾਲੇ, ਉਹ ਪੈਂਚਰ ਨਹੀਂ ਹੋਇਆ ਵੀ ਪੈਂਚਰ ਲਵਾ ਲਓ ਉੱਥੋਂ, ਡਿੱਗ ਪਿਆ। ਇਹ ਗੱਲ ਜਿਹੜੀ ਨਾ, ਇਹ ਹੁਣ ਭੁੱਲ ਜਾਓ ਵੀ ਜਹਾਜ਼ ਤੁਸੀਂ ਬੜਾ ਲੁੱਕ ਕੇ ਆਏ ਹੋ, ਜਹਾਜ਼ ਲੈ ਕੇ ਡਿੱਗਿਆ ਕਿ ਨਹੀਂ ਅਸੀਂ ਤੁਹਾਨੂੰ? ਹੁਣ ਤਾਂ ਚੱਲਦਿਆਂ ਮੈਨੂੰ ਸਾਈਕਲ ਵੀ ਘਰੋਂ ਨਹੀਂ ਮਿਲਦਾ। ਉਹ ਕਿਉਂ? ਇਹ ਵੀ ਨਾ ਉੱਥੇ ਸੇਟਿਆ ਹੋਵੇ। ਆ ਵੇਖੋ ਨਾਜ਼ਰੀਨ, ਵੀ ਉਹ ਕਹਿੰਦਾ ਵੀ ਮੈਨੂੰ ਡਰਦਿਆਂ ਸਾਈਕਲ ਵੀ ਘਰ ਵਾਲੇ ਨਹੀਂ ਦਿੰਦੇ ਕਿਤੇ ਪਾਕਿਸਤਾਨ ਨਾਲ ਛੱਡ ਆਵੇ, ਅਤੇ ਅਭਿਨੰਦਨ ਨਾਲ। ਚਲੋ ਜੀ, ਇੱਕ ਛੋਟੀ ਜਿਹੀ ਬ੍ਰੇਕ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਬੁਲਾਵਾਂਗੇ। ਵੈਲਕਮ ਬੈਕ ਨਾਜ਼ਰੀਨ, ਬ੍ਰੇਕ ਤੋਂ ਵਾਪਸ ਆਉਂਦੇ ਹਾਂ, ਅਭਿਨੰਦਨ ਨਾਲ ਫਿਰ ਅਸੀਂ ਜਾਂਦੇ ਹਾਂ। ਅੱਛਾ, ਇਹ ਦੱਸ ਵੀ ਤੇਰੇ ਮੁਲਕ ਜੇ ਵਿੱਚ ਜਾ ਕੇ ਤੇਰੇ ਨਾਲ ਕੋਈ ਸਲੂਕ ਉਹਨਾਂ ਨੇ ਚੰਗਾ ਕੀਤਾ ਕਿ ਲਿੱਤਰ ਪਉਲਾ ਹੀ ਕੀਤਾ? ਇਹਨੂੰ ਸਲੂਕ ਚੰਗਾ ਕੀਤਾ ਵੀ ਵੇਖ ਲਓ ਮੇਰੀ ਸ਼ਕਲ ਕਿੱਦਾਂ ਹੋਈ ਆ। ਇਹ ਕੀ ਬਣਿਆ? ਹੁਣ ਅੱਗ ਵਾਲੀ ਭੱਠੀ ਆ, ਸੱਟੀ ਰੱਖਿਆ 6 ਮਹੀਨੇ। ਅੱਛਾ, ਜਹਾਜ਼ ਵਾਪਸ ਲੈ ਗਿਆ, ਤੁਹਾਡੀ ਮਿਹਰਬਾਨੀ, ਜਹਾਜ਼ ਵਾਪਸ ਕਰ ਦਿਓ ਯਾਰ। ਇਹ ਤਦੇ ਹੀ ਤੇਰਾ ਭੁੱਜੀ ਸਿਰੀਅਲ ਦਾ ਮੂੰਹ ਹੋ ਗਿਆ, ਦੱਸ ਵੀ ਇਹੋ ਜਿਹੀ ਸਿਰੀਆਂ ਝੰਗ ਲਗਾ ਇੱਥੇ ਪਈਆਂ ਹੁੰਦੀਆਂ। ਯਾਰ ਇੱਥੋਂ ਮੈਂ ਗਿਆ ਚੰਗਾ ਭਲਾ, ਤੁਹਾਨੂੰ ਵੀ ਪਤਾ। ਹਾਂ ਹਾਂ, ਅਤੇ ਹੁਣ ਤੁਸੀਂ ਹਾਲਾਤ ਮੇਰੇ ਵੇਖ ਲਓ ਕਿੱਦਾਂ ਹੋਈ ਆ। ਨਹੀਂ ਤੇ ਉਹ ਜਹਾਜ਼ ਕਹਿੰਦੇ ਵੀ ਵਾਪਸ ਲੈ ਗਿਆ ਉਹ ਜਹਾਜ਼। ਹਾਂ, ਜਹਾਜ਼ ਕਹਿੰਦੇ ਵਾਪਸ ਲੈ ਗਿਆ ਉੱਧਰੋਂ। ਉਹ ਤੈਨੂੰ ਦੂਸਰਾ ਨਾ ਜਹਾਜ਼ ਦੇ ਦਈਏ ਪੰਨੀ ਵਾਲਾ, ਉਹਦੇ ਨਾਲ ਕੰਮ ਚੱਲ ਜਾਊਗਾ। ਨਹੀਂ ਯਾਰ, ਉਹ ਮੇਰਾ ਹੀ ਮੈਨੂੰ ਮੋੜ ਦੇ, ਮੇਰੇ ਵਾਲਾ ਤੈਨੂੰ ਮੋੜੀਏ। ਹਾਂਜੀ, ਜੇ ਉਹ ਜਹਾਜ਼ ਨਾ ਹੋਵੇ ਫਿਰ ਉਹ ਤਾਂ ਅਸੀਂ ਰੱਖ ਲਿਆ ਨੁਮਾਇਸ਼ 'ਚ, ਉਹ ਨੁਮਾਇਸ਼ ਦੇ ਵਿੱਚ ਰੱਖਿਆ, ਦੱਸਣਾ ਲੋਕਾਂ ਨੂੰ 27 ਫਰਵਰੀ ਨੂੰ ਵੀ ਅਸੀਂ ਆਹ ਜਹਾਜ਼ ਇੱਕ ਵੜਿਆ ਸੀ ਪਾਕਿਸਤਾਨ 'ਚ, ਅਤੇ ਅਸੀਂ ਇਹ ਡੇਗ ਲਿਆ, ਉਹ ਨਹੀਂ ਮਿਲਣਾ ਹੁਣ। ਅੱਛਾ, ਕੈਸੇ? ਅੱਛਾ, ਕਦੀ ਤੂੰ ਜਹਾਜ਼ ਮੰਗੀ ਜਾਂਦਾ, ਕਦੀ ਤੂੰ ਚਾਹ ਮੰਗੀ ਜਾਂਦਾ, ਇੱਕ ਚਾਹ ਮੰਗ ਲਾ, ਜਾਂ ਜਹਾਜ਼ ਲੈ ਲਾ ਜਾਂ ਚਾਹ ਲੈ ਲਾ। ਯਾਰ ਇੰਨਾ ਮੈਂ ਸਫ਼ਰ ਕਰਕੇ ਆ, ਮੈਨੂੰ ਚਾਹ ਤਾਂ ਤੁਸੀਂ ਦੇਣੀ ਹੀ ਦੇਣੀ ਆ। ਸਫ਼ਰ ਤੂੰ ਕਿਹੜਾ ਟੁਰ ਕੇ ਆਇਆ, ਦੱਸ ਵੀ ਉੱਧਰੋਂ ਵੀ ਤਾਂ ਤੂੰ ਜਹਾਜ਼ 'ਤੇ ਬਹਿ ਕੇ ਆਇਆ। ਅੱਛਾ, ਇੱਕ ਹੋਰ ਸੱਚੀ ਸੱਚੀ ਸਾਨੂੰ ਗੱਲ ਦੱਸਣੀ ਵੀ ਚਾਹ ਤਾਂ ਵਾਕਈ ਮਜ਼ੇਦਾਰ ਹੈ, ਇੱਥੇ ਦੀ ਜਿਹੜੀ ਮਾਰ ਹੈ ਚਪੀੜਾਂ ਨੇ ਉਹ ਕੈਸੀਆਂ ਨੇ? ਉਸ ਤੋਂ ਵੀ ਮਜ਼ੇਦਾਰ ਹੈ ਯਾਰ, ਚਾਹ ਹੀ ਦੇ ਦਿਓ ਫਿਰ। ਆ ਵੇਖੋ ਜੀ, ਕਹਿੰਦਾ ਵੀ ਚਾਹ ਨਾਲ ਮੈਨੂੰ ਚਪੇੜਾਂ ਦਿਓ, ਇਹਦਾ ਮਤਲਬ ਵੀ ਤੈਨੂੰ ਅਜੇ ਕਸਰ ਹੈ ਥੋੜ੍ਹੀ ਬਹੁਤ ਨਾ। ਹਾਂ ਯਾਰ, ਛੇਤੀ ਕਰੋ ਕਿਤੇ ਮਿਹਰਬਾਨੀ, ਮੇਰੇ 'ਤੇ ਰਹਿਮ ਕਰ ਦਿਓ ਯਾਰ, ਮੋੜ ਦਿਓ ਜਹਾਜ਼। ਉਹ ਤੈਨੂੰ ਕਿਹੜੀ ਏਡੀ ਆਖਰ ਆਈ ਜਹਾਜ਼ 'ਤੇ ਬਹਿਣ ਦੀ, ਤੈਨੂੰ ਹੋਰ ਨਾ ਕਿਸੇ ਜਹਾਜ਼ 'ਤੇ ਪਾ ਦਈਏ ਹੈ? ਉੱਥੇ ਵੜਨ ਹੀ ਨਹੀਂ ਦਿੰਦੇ, ਕਹਿੰਦੇ ਜਹਾਜ਼ ਲੈ ਕੇ ਵਾਪਸ। ਹਾਂ, ਅੱਛਾ ਨਾਜ਼ਰੀਨ, ਹੁਣ ਇੱਕ ਨਿੱਕੀ ਜਿਹੀ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਵਾਪਸ।